अस्सलाम वालेकुम वीरो, की हाल चाल है? थोड़ा ठीक ठाक हो? उम्मीद करना कि सारे भाई ठीक हो होंगे। मैं भी ठीक हाँ। थोड़ा अपना छोटा वीर शहजाद 91 विलेज अज फिर एक नवी वीडियो के नाल तुहाडी खिदमत च हाजिर है। हाँ जी वीरो, अज मैं तुहानू विखाना साडे नाल वाले रेगिस्तान का इलाका, यानी कि जिथे असी रहने साडे घर दे नाल जिहड़ा रेगिस्तान ने, टिब्बे ने, ग्राउंड है क्रिकेट वाला, वह भी भरावों विखावे, तो अपना रेगिस्तान का मंजर भी दिखावे कि इतने साढ़े घर के नाल लैना तो एवे लैना ने लैना तुम वेख रहे जी नज़र आ रही ने लैना तो वीर मैं थले जा रहा रेगिस्तान वाली साइड से। अज मैं भाइयों को दिखावगा साढ़े इलाके का रेगिस्तान, यानी कि जिन्हों असी पंजाबी जबान टिब्बे कहने, ये जी साढ़े टिब्बे ने वेखो सामने नज़र आ रहे हैं, ये साढ़े रेगिस्तान के टिब्बे ने। यह देखो मैं थोड़े सामने उतर रहा, यह छोटे छोटे खंभे लगे हुए हैं वीरो, यह वेखो ए यानी कि सरकारी खंभे ने जेडे, यानी कि मेन लैन गड्डी लैन है जी आ तार वगैरह ने जिड़िया उन्होंने जिस काम भी लगती ने, वेखो तारा लगे हुई ने खंभे के उत्ते। ठीक हो गया वीरे, हूँ असं तुम्हें दिखाने मेन तारा जिड़िया करंट वाली जा रही ने, बिजली वाली जा रही ने साडे यानी कि टिब्बे के बचों की। ऐ देखो अज मैं तुम्हें नवी वीडियो के नाल लैके आया वीर, मैं क्या क्यों ना भरा अज रेगिस्तान अपने टिब्बे दिखा दिए घर वाले। ऐ वेखो जी, ऐ वेखो ए सारा रेगिस्तान है, यानी कि सारे टिब्बे ने। ऐ देखो ये बुइया तो नजर आ रही ने, ऐ सामने देखो बुइया नजर आ रही टिब्बे अक्सर लग रही ने, इन असी बालन के तौर पर भी इस्तेमाल करने जिदा कि घर के, यानी कि अजक तो गैसा की सहूलत हैगी, जो गैस नहीं होंगे असी नवे नवे आए थी तो असी इतों बुइया कट के लै जाते इन्हों सुखा के, यानी कि तवी के थले या चूल्हे बाल के ये उत्ते असी रोटी चाह या फिर कावा बना लेना। अगर चाह वास्ते मतलब दुध नहीं है तो फिर असी पंजाबी लोग जिदा कि कोई भी भाई ने कावा पीने ने, तो मेरे कहने का मतलब कि असी कावा वगैरह बना लेना, सालन बना लेना, यानी कोई भी चीज़ खान खान वाली, तो असी वीरे ए वेखो ए बुइया ना, ए वेखो ए वेखो ऐसी ए नज़र आ रही ने तुम ऐसी तोड़ के लै जानिया ने। ठीक है, इन्हों कट के लै जाते घर के फिर सुका के, ज़्यादातर गिलियां ही होंदियां इन्हों सुका के फिर इस्तेमाल किया जाता, जिस तरह के घर के बच्चे रोटी पकाने ने तवी थले पाल देने तो उत्ते रोटियां सेकते ने। ए वेखो वीरो ए जड़ी तुम ए सामने मिट्टी नज़र आ रही है ए वाली, ए देखो मैं तुम दिखा सकना कि ए मिट्टी असी घर वास्ते इस्तेमाल करते सी, यानी कि घर लैके जाना इतों। ए देखो मेरे ख्याल च अज भी किसी ने, ए देखो ए नज़र आ रहा है, ए ताज़ी कई निशान ने, किसी ने तो चीकनी मिट्टी यानी कि चक्की हैगी चक के फिर घर के लैके गए ने, वेड़े दे विच पोची देते ने इस्तेमाल करते हैं, यानी कि घर के कच्चे मकानों के जिमें तविया चूल्हे तो इस तरह का कोई भी हिसाब किताब होंगे, फिर उत्थे लेप देते हैं कमर के कच्चे मकानों कमर के बार दीवारों तो सेन के गोया पा के बहुत अच्छी यानी कि घरेलू जिमें आप कहने के तली देते हैं, जिस तरह के साड़िया वालदा दादियां नानियां चाचियां फूफियां जिस तरह घर के एक गोया पा लेंदे ने मिट्टी के गोया पा के, तो बहुत प्यारा यानी कि कलर हो जाता एक घर का देसी पेंडू निज़ाम हो जाता कच्चे घर के लेप दिता हो मिट्टी का, अक्सर तुम देखा कि माशाल्लाह बहुत खूबसूरत लगता, असं देहाती लोग उन्होंने बहुत अच्छा समझने और मिट्टी की खुशबू सुबहान अल्लाह बहुत अच्छी लगती घर के कच्चे घर के कच्चे घर के असी पानी का यानी कि छिट्टा देने ना छिड़काओ करने तो फिर माशाल्लाह जी महक मिट्टी की उठती है सुबहान अल्लाह बड़ा मज़ा आता, बड़ी खुशबू प्यारी होंगी है मिट्टी की खुशबू, तो वैसे भी सुबहान अल्लाह क्योंकि मिट्टी का अल्लाह तला ने निज़ाम ही यहोजा बनाया। ए वेखो वीरो ए रेगिस्तान के टिब्बे ने, मैं अभी अपने भाइयों बिल्कुल टिब्बे के लैके आया, यानी कि मेरे वीर ये ना कहन के जिते शहजाद भाई रहा वो इलाका किस तरह का उस इलाके है। अगे तो थोड़ा मैं रेगिस्तान एक वीडियो बिल्कुल दूरों दिखाया से, अज मैं वीर बिल्कुल रेगिस्तान लैके आया। ए वेखो जोर लगता है टिब्बिया से चढ़न लग्या, ए सारे टिब्बे ने, ए वेखो हूँ मैं टिब्बे के उत्ते जा रहा, तुम्हें रेत नज़र आ रही है सामने, ए टिब्बे वाली रेत दी लहर नज़र आ रही वीर ने, देखो सारे टिब्बे ने, यानी कि वो सामने मैं आया वो देखो वो सामने लहना जो मैं थले उतरिया थले उतर के उस मैं सड़क पर आया, सड़क के खड्डिया होंगे मट्टी वाले जो तुम खाए ने
ਖੱਡਿਆਂ ਦੇ ਵਿੱਚੋਂ ਹੁੰਦਾ ਤੇ ਬਸ ਮੈਂ ਐਵੇਂ ਇਹ ਵੇਖੋ ਉੱਥੋਂ ਆਇਆ ਇਹ ਵੇਖੋ ਚਾੜੀ ਚਾੜ ਕੇ ਮੈਂ ਹੁਣ ਉੱਤੇ ਜਾ ਰਿਹਾ ਮਸਜਿਦ। ਹਾਂਜੀ ਵੀਰੋ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀਆਂ ਨੇ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਕੁਛ ਦੱਸ ਨਹੀਂ ਰਿਹਾ ਕਿ ਸ਼ਹਿਜ਼ਾਦ ਬਾਈ ਤੇਰੀ ਵੀਡੀਓ ਕਿਸ ਤਰ੍ਹਾਂ ਸਾਨੂੰ ਪਸੰਦ ਏ ਅਤੇ ਮੈਂ ਤਾਂ ਵੀਰਾਂ ਨੂੰ ਬਹੁਤ ਅੱਛੀ ਅੱਛੀ ਵੀਡੀਓ ਵਿਖਾਉਣਾ ਚਾਹੁੰਦਾ। ਮੈਂ ਤਾਂ ਇਨਸ਼ਾਅੱਲਾ ਆਪਣੇ ਵੀਰਾਂ ਵਾਸਤੇ ਬਹੁਤ ਅੱਛੀ ਵੀਡੀਓ ਲੈ ਕੇ ਆਵਾਂਗਾ ਕਿਉਂਕਿ ਅਸੀਂ ਲੋਕ ਜਿਹੜੇ ਪੰਜਾਬੀ ਹਾਂ ਬਿਲਕੁਲ ਦਿਹਾਤ ਨੂੰ ਪਸੰਦ ਕਰਦੇ ਹਾਂ। ਠੀਕ ਹੋ ਗਿਆ ਜੀ, ਦਿਹਾਤ ਸਾਨੂੰ ਬਹੁਤ ਪਸੰਦ ਨੇ ਕਿਉਂਕਿ ਦਿਹਾਤ ਦੇ ਵਿੱਚ ਖੁੱਲ੍ਹੀ ਆਬੋ ਹਵਾ ਹੁੰਦੀ ਹੈ, ਹਰੇ ਭਰੇ ਖੇਤ ਹੁੰਦੇ ਨੇ, ਜ਼ਮੀਨਾਂ ਹੁੰਦੀਆਂ ਨੇ, ਫਸਲਾਂ ਹੁੰਦੀਆਂ ਨੇ। ਅਗਰ ਫੁੱਲ ਜਿਸ ਤਰ੍ਹਾਂ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਯਾਨੀ ਕਿ ਫਿਰ ਇਹ ਹੁੰਦਾ ਕਿ ਜਿਸ ਤਰ੍ਹਾਂ ਲਾਈਟ ਨਹੀਂ ਹੈ, ਸ਼ਹਿਰ 'ਚ ਆਪਾਂ ਰਹਿੰਦੇ ਹਾਂ ਬਹੁਤ ਯਾਨੀ ਕਿ ਜਿਹੜੇ ਗਰੀਬ ਹੈਗੇ ਨੇ ਸਾਡੇ ਭਰਾ ਜਿਨ੍ਹਾਂ ਦੇ ਘਰ UPS ਨਹੀਂ ਹੈਗਾ ਜਾਂ ਕੋਈ ਸੋਲਰ ਸਿਸਟਮ ਨਹੀਂ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ ਨਿਜ਼ਾਮ ਨਹੀਂ ਹੈਗਾ ਅਤੇ ਉਹਨਾਂ ਵਾਸਤੇ ਮਸਲਾ ਹੁੰਦਾ। ਫਿਰ ਵੇਖੋ ਕਿ ਅਸੀਂ ਦਿਹਾਤ 'ਚ ਰਹਾਂਗੇ ਤਾਂ ਉਹਦੇ ਵਿੱਚ ਇਹ ਹੁੰਦਾ ਕਿ ਅਸੀਂ ਦਿਹਾਤ 'ਚ ਕਿਸੇ ਟਾਹਲੀ ਥੱਲੇ ਜਾਂ ਕਿਸੇ ਦਰੱਖਤ ਥੱਲੇ ਜਾਂ ਕਿਸੇ ਕਿੱਕਰ ਥੱਲੇ ਜਾਂ ਕਿਸੇ ਪੀਪਲ ਦੀ ਛਾਂ ਥੱਲੇ ਜਾਂ ਕਿਸੇ ਅੰਬ ਦੇ ਬੂਟੇ ਥੱਲੇ ਜਾ ਕੇ ਬਹਿੰਦੇ ਹਾਂ। ਯਾਨੀ ਕਿ ਫੁੱਲ ਗਰਮੀ ਵੀ ਹੋਵੇ, ਹਵਾ ਚੱਲੇ ਨਾ ਚੱਲੇ, ਸਾਨੂੰ ਛਾਂ ਤੋਂ ਬਹੁਤ ਅੱਛੀ ਰਾਹਤ ਮਿਲਦੀ ਹੈ ਵੀਰੇ ਅਤੇ ਤਾਜ਼ੀ ਆਬੋ ਹਵਾ ਵਰਗੀ ਸਿਹਤ ਮਾਸ਼ਾਅੱਲਾ ਤੁਹਾਨੂੰ ਪਤਾ ਕਿ AC ਵਾਲੇ ਕਮਰੇ 'ਚ ਨਹੀਂ ਮਿਲਦੀ। ਠੀਕ ਹੈ ਜੀ ਵੀਰੇ, ਇਹ ਵੇਖੋ ਮੈਂ ਤੁਹਾਨੂੰ ਬਿਲਕੁਲ ਰੇਗਿਸਤਾਨ ਦੇ ਵਿੱਚ ਲਿਆਇਆ। ਇਹ ਸਾਡੇ ਟਿੱਬੇ ਨੇ, ਅੱਜ ਮੇਰੀ ਪੂਰੀ ਵੀਡੀਓ ਟਿੱਬਿਆਂ ਦੇ ਮੌਜੂ ਦੇ ਉੱਤੇ ਹੈਗੀ ਹੈ ਕਿ ਮੈਂ ਭਾਈਆਂ ਨੂੰ ਟਿੱਬੇ ਦਿਖਾਉਣੇ ਨੇ। ਇਹ ਦੇਖੋ ਜੀ ਕਿੰਨੇ ਪਿਆਰੇ ਟਿੱਬੇ ਨਜ਼ਰ ਆ ਰਹੇ ਨੇ ਤੁਹਾਨੂੰ, ਇਹ ਛੋਟੀਆਂ ਛੋਟੀਆਂ ਬੂਈਆਂ ਨਜ਼ਰ ਆ ਰਹੀਆਂ ਨੇ। ਇਹ ਦੇਖੋ ਜੀ, ਇਹ ਹੁਣ ਤਾਂ ਬੂਈਆਂ ਉੱਤੋਂ ਪੱਟੀਆਂ ਹੋਈਆਂ ਨੇ ਯਾਨੀ ਕਿ ਉਹਨਾਂ ਦੀਆਂ ਜੜ੍ਹਾਂ ਹੈਗੀਆਂ ਨੇ ਜਿਹੜੀਆਂ ਨਾ, ਇਹ ਉਹ ਤੁਹਾਨੂੰ ਨਜ਼ਰ ਆ ਰਹੀਆਂ ਨੇ। ਵੇਖੋ ਜੀ ਰੇਗਿਸਤਾਨ ਕਿੰਨਾ ਪਿਆਰਾ ਇਲਾਕਾ ਸਾਡਾ ਜੀ। ਇਹ ਵੇਖੋ ਮਾਸ਼ਾਅੱਲਾ, ਇਹ ਪਿੱਛੇ ਵੇਖ ਰਹੇ ਹੋ, ਇਹ ਵੇਖੋ ਵੀਰੋ, ਇਹ ਉਹ ਖੰਭਾ ਯਾਨੀ ਕਿ ਜਿਹੜਾ ਮੇਨ ਬਿਜਲੀ ਦਾ ਖੰਭਾ ਹੈਗਾ। ਇਹ ਦੇਖੋ, ਇਹ ਵੇਖੋ ਵੀਰੋ, ਇਹ ਫੁੱਲ ਯਾਨੀ ਕਿ ਲਾਈਟ ਵਾਲਾ ਖੰਭਾ ਹੈਗਾ। ਇਹ ਸਾਡੀਆਂ ਮੇਨ ਤਾਰਾਂ ਜਿਹੜੀਆਂ ਵੀ ਡਿਵੀਜ਼ਨ ਦੀਆਂ ਸ਼ਹਿਰਾਂ ਦੀਆਂ ਬਿਜਲੀਆਂ ਜਾ ਰਹੀਆਂ ਨੇ ਬਿਲਕੁਲ ਐਸੇ ਖੰਭਿਆਂ ਦੇ ਉੱਤੋਂ ਜਾ ਰਹੀਆਂ, ਯਾਨੀ ਕਿ ਡਿਵੀਜ਼ਨ ਦੀ ਲਾਈਟ ਦਾ ਖੰਭਾ ਹੈਗਾ। ਇਹ ਵੇਖੋ, ਇਹ ਤੁਹਾਨੂੰ ਮੈਂ ਖੰਭਾ ਦਿਖਾਇਆ, ਹੁਣ ਮੈਂ ਤੁਹਾਨੂੰ ਖੰਭੇ ਦਾ ਇੱਕ ਬਹੁਤ ਪਿਆਰਾ ਮੰਜ਼ਰ ਦਿਖਾਉਣਾ। ਉਹ ਮੰਜ਼ਰ ਕੀ ਉਹ ਵੀ ਦੇਖ ਲਓ ਕਿ ਅਸੀਂ ਜਦੋਂ ਬਿਲਕੁਲ ਛੋਟੇ ਹੁੰਦੇ ਸੀ, ਸਾਨੂੰ 17-18 ਸਾਲ ਯਾਨੀ ਕਿ ਇਸ ਜਗ੍ਹਾ 'ਤੇ ਹੋ ਗਏ ਨੇ, ਅਤੇ ਉਦੋਂ ਅਸੀਂ ਛੋਟੇ ਜਿਹੇ ਹੁੰਦੇ ਸੀ, ਅਸੀਂ ਆ ਕੇ ਕੀ ਕਰਨਾ ਜੀ, ਇਹਨਾਂ ਪਿੱਲਰਾਂ ਦੇ ਉੱਤੇ ਬਹਿ ਜਾਣਾ। ਇਹ ਦੇਖੋ, ਇਹਨਾਂ ਪਿੱਲਰਾਂ ਦੇ ਉੱਤੇ ਅਸੀਂ ਬਹਿ ਕੇ ਠੀਕ ਹੋ ਗਿਆ। ਕਿਸੇ ਕਿਸੇ ਟਾਈਮ ਬਾਜ਼ੂ ਘਾਤ ਅਸੀਂ ਸ਼ੈਤਾਨੀ ਕਰਦੇ ਸੀ ਕਿ ਅਸੀਂ ਆਹ ਪਿੱਲਰਾਂ ਦੇ ਉੱਤੋਂ ਨਾ, ਇਹ ਵੇਖੋ ਇਹ ਚਾੜਦੇ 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 ਯਾਨੀ ਕਿ ਇਹ ਵੇਖੋ ਫੁੱਲ ਉੱਤੇ ਤਾਂ ਨਹੀਂ ਜਾ ਸਕਦੇ ਸੀ, ਲੇਕਿਨ ਅੱਧ ਦੇ ਵਿੱਚ ਹੀ ਥੋੜ੍ਹਾ 10-12-15 ਫੁੱਟ ਚੜ੍ਹ ਜਾਣਾ ਖੰਭੇ ਦੇ ਉੱਤੇ। ਇਹ ਇੱਥੇ ਦਿੱਕਰ, ਇੱਥੋਂ ਅਸੀਂ ਖਲੋ ਕੇ ਘਰ ਵਾਲੀ ਸਾਈਡ 'ਤੇ ਇਸ ਸਾਈਡ 'ਤੇ ਰੁੱਖ ਕਰਕੇ ਅਸੀਂ ਆਵਾਜ਼ਾਂ ਮਾਰਨੀਆਂ ਯਾਨੀ ਕਿ ਅਸੀਂ ਕਹਿਣਾ ਕਿ ਅੰਮੀ ਅੱਬੂ ਜਾਂ ਭੈਣਾਂ ਆਪਣੇ ਸੋਰੀ ਵੀਰਾਂ ਨੂੰ ਆਵਾਜ਼ਾਂ ਮਾਰਨੀਆਂ, ਹਾਂਜੀ ਭਾਅ ਜੀ ਅਸੀਂ ਖੰਭੇ 'ਤੇ ਖੜੇ ਹਾਂ, ਸਾਨੂੰ ਦੇਖੋ, ਅੰਮੀ ਅੱਬੂ ਸਾਨੂੰ ਦੇਖੋ। ਯਾਨੀ ਕਿ ਇੱਕ ਬੱਚਿਆਂ ਵਾਲਾ ਜ਼ਹਿਨ ਸੀ ਨਾ, ਬੱਚਿਆਂ ਵਾਲਾ ਮਾਇੰਡ ਸੀ, ਮਾਇੰਡ ਤੋਂ ਬਾਅਦ ਕਿ ਅਸੀਂ ਛੋਟੇ ਜ਼ਹਿਨ ਦੇ ਉਦੋਂ ਬੱਚੇ ਸੀ, ਸਾਨੂੰ ਇਤਨੀ ਸਮਝ ਨਹੀਂ ਸੀ ਕਿ ਹੁਣ ਸਾਨੂੰ ਵੀ ਕੁਛ ਸਮਝਾਉਣ ਵਾਲਾ ਹੋਵੇ ਕਿ ਇਸ ਖੰਭੇ ਦੇ ਉੱਤੋਂ ਖਲੋ ਕੇ ਤੁਹਾਡੀ 150 ਮੀਟਰ ਲੰਬੀ ਆਵਾਜ਼ ਜੀ ਕਿਵੇਂ ਜਾਏਗੀ, ਜਾਂ ਇਤਨੇ ਘਰ ਦੇ ਵਿੱਚ ਆਵਾਜ਼ ਕਿਵੇਂ ਤੁਹਾਨੂੰ ਅੰਮੀ ਅੱਬੂ ਭਾਈ ਨੂੰ ਜਿਹਨੂੰ ਤੁਸੀਂ ਆਵਾਜ਼ ਦੇ ਰਹੇ ਤੁਹਾਨੂੰ ਕਿਵੇਂ ਬਚਾਵਣ ਆਉਣਗੇ। ਇੱਕ ਬਚਕਾਨਾ ਜ਼ਹਿਨ ਸੀ ਅਤੇ ਸਾਨੂੰ ਬਹੁਤ ਅੱਛਾ ਲੱਗਦਾ ਹੁੰਦਾ ਸੀ ਵੀਰੇ। ਇਹ ਵੇਖੋ ਅਸੀਂ ਬਿਲਕੁਲ ਰੇਗਿਸਤਾਨ ਦੇ ਵਿੱਚ ਯਾਨੀ ਕਿ ਸਾਡਾ ਛੋਟਾ ਬਚਪਨ ਗੁਜ਼ਰਿਆ। ਅਸੀਂ ਜ਼ਿਆਦਾਤਰ ਯਾਨੀ ਕਿ ਵਾਲਦ ਸਾਹਿਬ ਨਾਲ ਅਸੀਂ ਬੂਈਆਂ ਹੀ ਲੈਣ ਆਉਂਦੇ ਸੀ, ਲੱਕੜਾਂ ਇਸਤੇਮਾਲ ਕਰਦੇ ਸੀ ਜਿਹੜੀਆਂ ਇੱਥੋਂ ਚੁੱਕ ਕੇ ਲਿਆਉਂਦੇ ਸੀ ਵੀਰੇ ਰੇਗਿਸਤਾਨ 'ਚੋਂ। ਇਹ ਵੇਖੋ, ਇਹ ਛੋਟੀਆਂ ਛੋਟੀਆਂ ਤੁਹਾਨੂੰ ਲੱਕੜਾਂ ਨਜ਼ਰ ਆ ਰਹੀਆਂ ਨੇ। ਇਹ ਵੇਖੋ, ਇਹ ਦੇਖੋ, ਇਹ ਲੱਕੜ ਯਾਨੀ ਕਿ ਇਹ ਵੀ ਅਸੀਂ ਇਸਤੇਮਾਲ ਕਰਦੇ ਸੀ ਚੁੱਲ੍ਹੇ ਤਵੀਆਂ ਥੱਲੇ। ਹੁਣ ਤਾਂ ਮਾਸ਼ਾਅੱਲਾ ਘਰ ਘਰ ਸਹੂਲਤਾਂ ਆ ਗਈਆਂ ਨੇ ਵੀਰੇ, ਗੈਸ ਦੀਆਂ ਆਪਣਾ ਵੀ ਯਾਨੀ ਕਿ ਡਿਮਾਂਡ ਨੋਟਿਸ ਦਿੱਤਾ ਹੋਇਆ ਗੈਸ ਦਾ, ਇਨਸ਼ਾਅੱਲਾ ਅੱਲਾ ਖੈਰ ਕਰੇਗਾ। ਇਹ ਵੇਖੋ ਜੀ, ਇਹ ਤੁਹਾਨੂੰ ਮੈਂ ਲੈ ਕੇ ਆਇਆ ਆਪਣੀ ਪਿੱਚ ਦੇ ਉੱਤੇ ਜਿੱਥੇ ਅਸੀਂ ਖੇਡਦੇ ਹਾਂ ਜੁੰਮੇ ਦੀ ਜੁੰਮੇ। ਇਹ ਉਹ ਪਿੱਚ ਹੈਗੀ ਵੀਰੇ, ਮੈਂ ਤੁਹਾਨੂੰ ਦਿਖਾਉਣਾ ਜਿਹੜਾ ਸਾਡਾ ਗਰਾਊਂਡ ਹੈਗਾ। ਇਹ ਯਾਨੀ ਕਿ ਰੇਗਿਸਤਾਨ ਦੇ ਵਿੱਚ ਸਾਰਾ ਗਰਾਊਂਡ ਹੀ ਹੈ। ਇਹ ਦੇਖੋ, ਇਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਇਹ ਇੱਟ ਦਾ ਟੋਟਾ, ਇਹ ਸਾਡੀ ਬਾਉਂਡਰੀ ਹੈਗੀ। ਹੁਣ ਮੈਂ ਤੁਹਾਨੂੰ ਪਿੱਚ ਵਾਲੀ ਸਾਈਡ 'ਤੇ ਲੈ ਚੱਲਦਾ। ਇਹ ਸਟੇਟ ਬਾਉਂਡਰੀ ਹੈਗੀ ਵੀਰੇ ਸਾਡੀ। ਅਸੀਂ ਜ਼ਿਆਦਾਤਰ ਪਾਰਕ 'ਚ ਵੀ ਖੇਡਦੇ ਹਾਂ, ਲੇਕਿਨ ਪਾਰਕ 'ਚ ਗਰਾਊਂਡ ਛੋਟਾ ਹੁੰਦਾ ਯਾਨੀ ਕਿ ਇਤਨਾ ਫੁੱਲ ਗਰਾਊਂਡ ਨਹੀਂ ਹੁੰਦਾ। ਫਿਰ ਫੈਮਲੀਜ਼ ਵਿੱਚ ਫਿਰਦੀਆਂ ਹੁੰਦੀਆਂ ਨੇ, ਫਿਰ ਬਾਲ ਜਾਂਦੀ ਅਗਰ ਅਸੀਂ ਚੱਕਣ ਜਾਂਦੇ ਅੱਗੋਂ ਫੈਮਲੀਜ਼ ਲੋਕਾਂ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ ਅਤੇ ਅੱਛਾ ਨਹੀਂ ਲੱਗਦਾ। ਖੇਡੇ ਅਸੀਂ ਪਾਰਕ 'ਚ ਵੀ ਬਹੁਤ ਆ, ਲੇਕਿਨ ਖੁਦ ਨੂੰ ਸ਼ੋਭਨ ਦਿੰਦਾ ਅਸੀਂ ਵੀ ਧੀਆਂ ਭੈਣਾਂ ਨੇ। ਇਹ ਵੇਖੋ, ਇਹ ਜੀ ਪੱਕੀ ਜਗ੍ਹਾ, ਇਹ ਮੈਂ ਭਾਈਆਂ ਨੂੰ ਪਿੱਚ ਵਾਲੀ ਜਗ੍ਹਾ 'ਤੇ ਲੈ ਕੇ ਆਇਆ। ਇਹ ਵੇਖੋ ਜੀ,
ਐ ਜਿਹੜੀ ਤੁਹਾਨੂੰ ਐ ਇੱਟਾਂ ਦਾ ਥੜਾ ਨਜ਼ਰ ਆ ਰਿਹਾ ਨਾ, ਐ ਵੇਖੋ ਵੀਰੋ ਐ ਲਾ ਥੜਾ, ਐ ਤੇ ਅਸੀਂ ਬੈਟ ਇਸਤੇਮਾਲ ਕਰਨੇ, ਯਾਨੀ ਕਿ ਐਸ ਜਗ੍ਹਾ ਤੇ ਸਾਡੀ ਵਿਕਟ ਹੁੰਦੀ ਹੈ, ਐਸ ਜਗ੍ਹਾ ਤੇ ਸਾਡੀ ਵਿਕਟ ਹੁੰਦੀ ਜੀ, ਤੇ ਇੱਥੇ ਅਸੀਂ ਯਾਨੀ ਕਿ ਆਪਣਾ ਬੈਟ ਰੱਖਣਾ ਹੈ। ਠੀਕ ਹੋ ਗਿਆ ਜੀ, ਬੈਟ ਤੋਂ ਫਿਰ ਅਸੀਂ ਐ ਵੇਖੋ ਇਹ ਸਾਹਮਣੇ ਯਾਨੀ ਕਿ ਇਸ ਸਾਈਡ ਤੇ ਯਾਨੀ ਕਿ ਬੋਲਰ ਨੇ ਬਾਲ ਕਰਾਉਣੀ ਸਾਹਮਣੇ, ਜਿਸ ਜਗ੍ਹਾ ਤੇ ਮੈਂ ਬੈਠਾ ਪੱਕਾ ਥੜਾ ਨਜ਼ਰ ਆ ਰਿਹਾ, ਇੱਥੇ ਸਾਡਾ ਬੈਟ ਹੋਣਾ ਤੇ ਉਹ ਪਿੱਛੇ ਯਾਨੀ ਕਿ ਵਿਕਟਾਂ ਆਉਣੀਆਂ ਨੇ। ਠੀਕ ਹੋ ਗਏ ਵੀਰੇ, ਅੱਜ ਮੈਂ ਆਪਣੇ ਭਾਈਆਂ ਨੂੰ ਆਪਣਾ ਗਰਾਊਂਡ ਦਿਖਾਇਆ, ਸਾਡੇ ਵੱਡੇ ਵੱਡੇ ਖੰਭੇ ਦਿਖਾਇਆ, ਰੇਗਿਸਤਾਨ ਦਿਖਾਇਆ, ਟਿੱਬੇ ਦਿਖਾਏ, ਤੇ ਮੱਟੀ ਵਾਲਾ ਸਾਰਾ ਵਾਕਿਆ ਦੱਸਿਆ ਕਿ ਅਸੀਂ ਘਰ ਵਾਸਤੇ ਲੈ ਕੇ ਜਾਂਦੇ ਸੀ, ਪੋਚੀ ਤਲੀ ਲੇਪ ਕਰਦੇ ਸੀ। ਤੇ ਠੀਕ ਹੈ ਵੀਰੋ, ਆਪਣੇ ਛੋਟੇ ਵੀਰ ਨੂੰ ਦਿਓ ਇਜਾਜ਼ਤ, ਮੈਨੂੰ ਆਪਣੇ ਦੁਆਵਾਂ 'ਚ ਯਾਦ ਰੱਖਣਾ ਹੈ। ਤੁਹਾਡਾ ਛੋਟਾ ਵੀਰ ਸ਼ਹਿਜ਼ਾਦ 91 ਵਿਲੇਜ। ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਮੈਂਟ ਦੇ ਵਿੱਚ ਲਾਜ਼ਮੀ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਪਸੰਦ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਪਸੰਦ ਹੈ। ਅਸੀਂ ਵੀਰਾਂ ਨੂੰ ਇਨਸ਼ਾਅੱਲਾ ਉਹੀ ਮਾਹੌਲ ਵਿਖਾਵਾਂਗੇ ਤਾਂ ਕਿ ਸਾਨੂੰ ਕਿਤੇ ਜਾ ਕੇ ਵੀ ਵੀਰਾਂ ਨੂੰ ਦਿਖਾਉਣਾ ਪਵੇ। ਠੀਕ ਹੋ ਗਿਆ ਵੀਰੇ, ਮੈਨੂੰ ਦਿਓ ਇਜਾਜ਼ਤ, ਮੇਰੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਕਮੈਂਟ 'ਚ ਲਾਜ਼ਮੀ ਕੁਛ ਨਾ ਕੁਛ ਲਿਖਿਆ ਕਰੋ ਤਾਂ ਕਿ ਮੈਨੂੰ ਪਤਾ ਚੱਲੇ ਕਿ ਮੇਰੇ ਵੀਰਾਂ ਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਠੀਕ ਹੈ ਜੀ, ਮੈਨੂੰ ਦਿਓ ਇਜਾਜ਼ਤ, ਤੁਹਾਡਾ ਵੀਰ ਇਜਾਜ਼ਤ ਚਾਹੁੰਦਾ। ਇਨਸ਼ਾਅੱਲਾ ਨੈਕਸਟ ਵੀਡੀਓ 'ਚ ਮਿਲਾਂਗੇ। ਅੱਲਾ ਹਾਫਿਜ਼।